25 मार्च तो देश के अंदर प्रधानमंत्री नरेंद्र मोदी वालों जिहड़ा पूरे देश में लॉकडाउन किया गया सी, ते अज 30 मार्च का दिन है और लॉकडाउन किते नूं लगभग 6 दिन हो चुके हैं, जिस तो बाद लोगों को काफ़ी मुश्किलों का जिहड़ा कि सामना करना पै रहा है। जिदा कि निजी सहूलत सी, लोग बैंक खुलन का इंतजार कर रहे कि बैंक खुलन तो उन्होंने जोड़े उन्होंने पैसे जमा कराए तो उस लिया के वरत सकन। असी इस टाइम अमृतसर के जड़े है तुम तस्वीर देख सकते हो, हरिपुरे बैंक के बाहर खलोते हैं, जिथे लोग बैंक च अपने पैसे कढ़ाने लिए आ रहे हैं। तो लोकल जड़ा जड़ा डिस्टेंस जड़ा सोशल डिस्टेंस जड़ा बना के रखने की गल की जाती सी, वह भी तुम तस्वीर च देख रहे हो कि लोग जड़ा है कि सोशल डिस्टेंस जड़ा बना के रखा है और बैंक के अंदर वन बाय वन मैन करके जड़ा परसन जाके अपने पैसे कढ़वा रहा है, जो भी उन्होंने बैंक चो काम है वह करा रहा। तो तुम तस्वीर च देख सकते हो कि जड़ा बैंक के बाहर है सैनिटाइजर भी लगाया है कि जड़ा भी परसन अंदर जाता है वह सैनिटाइजर नाल अपने हाथ धो के अंदर जाता है। बैंक के बाहर जड़ा बैंक वालों जड़े गार्ड्स भी लगाए गए हैं, जड़ा कि लोगों का पूरा ध्यान रख रहे कि वो सोशल डिस्टेंस जड़ा बना के रख रहे हैं या नहीं। अगर लोग एक दूसरे के उपर आते हैं जां भीड़ इकट्ठी करते हैं तो गार्ड वालों वो भीड़ साइड पर करके उन्होंने दसया जा रहा है कि सोशल डिस्टेंस जड़ा बना के रखन। तुसी तस्वीर च देख सकते हो कि गार्ड वालों जी आवाज़ मारी जाती है तो आदमी सैनिटाइजर ना हाथ साफ करके बैंक के अंदर जाके अपना काम करवाता है। उसके बैंक के नाल ही जो बैंक का ATM है, अगर कोई बैंक के ATM से भी आता है तो उसते भी एक गार्ड वक्रा तैनात किया गया है, जड़ा कि लोगों वालों जोड़ा भी पैसे कढ़वाण आता तो वो हाथ साफ कराते। हालांकि तुम देख सकते हो कि जी फेड़ है लोगों की भीड़ इकट्ठी होनी शुरू हो जाती है, जिस तो बाद गार्ड वालों आके इन्हों कह के सोशल डिस्टेंस बार बार बनाने की गल की जाती है। तो लोगों वालों भी जोड़ा सोशल डिस्टेंस है वह बनाया जा रहा है। तुहानू दस दिए कि जिहड़ा देश दे विच लॉकडाउन किया गया सी ते पंजाब दे विच अगले हुक्मां तक करफ्यू का ऐलान किया सी, जिस तों बाद पूरा पंजाब बंद सी, लेकिन लोगों नूं जिहड़ी दिक्कतां दा सामना करना पैण रिहा सी उन्हां दिक्कतां नूं देखदे होए हुण जिहड़ा बैंकां नूं खोलण दे सरकार वल्लों जिहड़े हुक्म जारी कर दित्ते गए आ तां जो लोग अपने जिहड़े निजी काम है वह कर सकन। असीं गल्लबात कर लैंदे आ इत्थे कुछ आए लोगों नाल। हांजी, की नाम जी तुहाडा? परलोक चंद जी। ਤੁਸੀਂ ਬੈਂਕ ਆਏ ਜੇ ਪੈਸੇ ਕਢਾਉਣ ਆਏ ਜੇ, ਕੋਈ ਮੁਸ਼ਕਲ ਆਉਣ ਦੀ ਬੈਂਕ? ਮੁਸ਼ਕਲ ਇਹ ਹੈ ਕਿ ਜਦ 11 ਵਜੇ ਖੁੱਲਦੇ 2 ਵਜੇ ਤੱਕ ਬੰਦ ਕਰ ਦਿੰਦੇ ਆ, ਉਸ ਤੋਂ ਬਾਅਦ ਬੰਦ ਕਰ ਦਿੰਦੇ ਆ। ਠੀਕ ਹੈ ਜੀ। ਅਤੇ ਪੈਸੇ ਕੀ ਰਾਸ਼ਨ ਦੀ ਕਮੀ ਹੈ ਘਰ ਜਾਂ ਪੈਸੇ ਕਢਾਉਣ? ਰਾਸ਼ਨ ਦੀ ਕਮੀ ਹੈ, 10-11 ਦਿਨਾਂ ਦੇ ਵੇਲੇ ਬੈਠੇ ਹਾਂ ਘਰ। ਹਾਂਜੀ। ਜੋ ਸਾਡੀ ਸਬਸਿਡੀ ਹੈ ਕਿ 200-300 ਰੁਪਏ ਲੱਗੇ ਚੱਲਣੇ ਆ ਜੀ, ਮਿਲੇਗੀ ਤੇ। ਠੀਕ ਹੈ। ਕਿੰਨੀ ਸਬਸਿਡੀ ਲੈ ਕੇ ਚੱਲੇ, ਹੋਰ ਉਸ ਤਰ੍ਹਾਂ ਕੋਈ ਪੈਸਾ ਨਹੀਂ? ਹੋਰ ਕੋਈ ਪੈਸਾ ਨਹੀਂ ਹੈਗਾ। ਜਿਹੜਾ ਸਰਕਾਰ ਵੱਲੋਂ ਰਾਸ਼ਨ ਜਿਹੜਾ ਗਰੀਬਾਂ ਨੂੰ ਮੁਹੱਈਆ ਕਰਵਾਇਆ ਗਿਆ, ਹਜੇ ਤੱਕ ਕੋਈ ਆਇਆ ਤੁਹਾਡੇ? ਹਜੇ ਤੱਕ ਕੁਛ ਨਹੀਂ ਆਇਆ, ਐਵੇਂ ਗੱਲਾਂ ਹੀ ਆ ਕਹਿਣ ਦੀਆਂ, ਬਾਕੀ ਮਿਲਿਆ ਕਿਸੇ ਨੂੰ ਕੱਖ ਨਹੀਂ ਹਜੇ ਤੱਕ। ਪਰ ਜਿਹੜੇ ਸਰਕਾਰ ਵੱਲੋਂ ਇਹ ਕਰੋਨਾ ਵਾਇਰਸ ਨੂੰ ਰੋਕਣ ਲਈ ਜਿਹੜੇ ਫੈਸਲੇ ਲਿੱਤੇ ਗਏ, ਕੀ ਤੁਸੀਂ ਉਹਨਾਂ ਤੋਂ ਸਮਰਥਨ? ਹਾਂ, ਉਹਨਾਂ ਦਾ ਸਮਰਥਨ, ਪੂਰਾ ਸਮਰਥਨ ਕਰਦੇ ਹਾਂ। ਬਾਕੀ ਅੰਦਰ ਬਹਿ ਕੇ ਨਹੀਂ ਮਰਨਾ, ਬਾਹਰ ਨਿਕਲ ਕੇ ਮਰਨਾ ਪੈਣਾ, ਖਾਣਾ ਤਾਂ ਹੈ ਨਹੀਂ। ਠੀਕ ਹੈ। ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਪਹਿਲੇ ਵੀ ਕਈ ਖਬਰਾਂ ਚਲਾਈਆਂ, ਲੋਕਾਂ ਦੀ ਇਹੀ ਮੰਗ ਸੀ ਕਿ ਜਿਹੜਾ ਕਿ ਅੰਦਰ ਬਹਿ ਕੇ ਕਰੋਨਾ ਵਾਇਰਸ ਨਾਲੋਂ ਮਰਨ ਤੋਂ ਚੰਗਾ ਕਿ ਬਾਹਰ ਆ ਕੇ ਅੰਦਰ ਭੁੱਖਮਰੀ ਨਾਲੋਂ ਮਰਨ ਤੋਂ ਚੰਗਾ ਬਾਹਰ ਆ ਕੇ ਕਰੋਨਾ ਨਾ ਮਰ ਜਾਏ। ਸਾਡੇ ਨਾਲ ਕੁਝ ਹੋਰ ਵੀ ਲੋਕ, ਅਸੀਂ ਗੱਲਬਾਤ ਕਰਦੇ। ਵੀਰ ਜੀ, ਬੈਂਕ ਆਏ ਜੇ? ਨਹੀਂ ਭਾਅ ਜੀ, ਮੈਂ ਇੱਕ ਛੋਟੀ ਜਿਹੀ ਪ੍ਰੋਬਲਮ ਲੈ ਕੇ ਆਇਆ ਆਪਣੀ। ਕੀ? ਇੱਕ ਤਾਂ ਭਾਅ ਜੀ ਇਹ ਵੈਸੇ ਕਰੋਨਾ ਕਰਕੇ ਕਿੰਨੀ ਮਹਿੰਗਾਈ ਹੋ ਰਹੀ ਹੈ, ਕੋਈ ਕਿਸੇ ਨੂੰ ਰੋਟੀ ਨਹੀਂ ਖਾਣ ਨੂੰ ਮਿਲ ਰਹੀ। ਇੱਕ ਭਾਅ ਜੀ ਦੁਕਾਨਾਂ ਤੋਂ ਆਪਾਂ ਸੌਦਾ ਲੈਣ ਜਾਂਦੇ ਹਾਂ, ਉਹ ਜਿਹੜੀ 30 ਰੁਪਏ ਦੀ ਚੀਜ਼ ਆ 50 ਰੁਪਏ ਦੀ ਵੇਚ ਰਿਹਾ, 50 ਰੁਪਏ ਵਾਲੀ ਚੀਜ਼ 100 ਰੁਪਏ ਦੀ ਵੇਚ ਰਿਹਾ ਭਾਅ ਜੀ, ਉਹਨਾਂ ਨੂੰ ਕਮ ਸੇ ਕਮ ਮਿਲਣਾ ਹੋਣਾ ਚਾਹੀਦਾ। ਵੈਸੇ ਇੰਨੀ ਮਾਰਾਮਾਰ ਪਈਦੀ ਆ, ਅਤੇ ਤੁਸੀਂ ਜਿਹੜੀ 10 ਰੁਪਏ ਵਾਲੀ ਚੀਜ਼ 20 ਰੁਪਏ ਦੀ ਕਿਉਂ ਵੇਚ ਰਹੇ ਹੋ? ਭਾਅ ਜੀ ਦੁਕਾਨਾਂ ਵਾਲਿਆਂ ਨੇ ਬਹੁਤ ਜ਼ਿਆਦਾ ਮਹਿੰਗਾਈ ਵੱਧ ਕੀਤੀ ਹੋਈ ਆ, ਬਹੁਤ ਹੱਦ ਤੋਂ ਵੱਧ। ਲੋਕਾਂ ਕੋਲ ਖਾਣ ਨੂੰ ਦੁੱਧ ਵਾਸਤੇ ਘਰਾਂ 'ਚ ਪੈਸੇ ਨਹੀਂ ਆ। ਇਹਦੇ ਬਾਰੇ ਸਰਕਾਰਾਂ ਦਾ ਕਹਿਣਾ ਹੈ ਕਿ ਅਗਰ ਕਿਤੇ ਤੁਹਾਨੂੰ ਲੱਗਦਾ ਹੈ ਕਿ ਕਿਤੇ ਮਹਿੰਗਾਈ ਹੋਣ ਦੀ ਤਾਂ ਤੁਸੀਂ ਪੁਲਿਸ ਕੰਪਲੇਂਟ ਕਰੋ, ਪੁਲਿਸ ਉਹਦੀ। ਤੁਸੀਂ ਕਿਸੇ ਪੁਲਿਸ ਅਧਿਕਾਰੀ ਨਾਲ ਇਸ ਬਾਰੇ ਗੱਲ ਨਹੀਂ ਕੀਤੀ? ਉਹ ਸਰ ਕੋਈ ਐਕਸ਼ਨ ਹੀ ਨਹੀਂ ਲੈ ਰਿਹਾ, ਜਿੰਨਾ ਕੁ ਦੇ ਪੈਸੇ ਆ ਸਰ ਉਹਨਾਂ ਨੂੰ ਤਾਂ ਕਹਿੰਦੇ ਕੋਈ ਦਿੱਕਤ ਨਹੀਂ ਆ ਸਾਨੂੰ, ਸਾਨੂੰ ਕੀ ਪ੍ਰੋਬਲਮ ਆ, ਭਾਵੇਂ 500 ਦੀ ਚੀਜ਼ 1000 'ਚ ਵੀ ਕੀ ਆਪਾਂ ਲੈ ਹੀ ਲੈਣੀ ਆ। ਸਰ ਜਿਹੜੇ ਮਾਤੜ ਸਾਥੀ ਬੰਦੇ ਉਹ ਥੋੜ੍ਹੀ ਲੈ ਲੈਣਗੇ, ਇਸੇ ਲਈ ਸਰ ਕੋਈ ਐਕਸ਼ਨ ਨਹੀਂ ਲੈਂਦਾ ਹੈਗਾ। ਕਿ ਸਰਕਾਰ ਵੱਲੋਂ ਜਿਹੜੀ ਰਾਸ਼ਨ ਦੇਣ ਦੀ ਗੱਲ ਕੀਤੀ ਜਾਂਦੀ ਜਾਂ ਜਿਹੜੀ ਅੰਮ੍ਰਿਤਸਰ ਕਮਿਸ਼ਨਰ ਵੱਲੋਂ ਵੀ ਪੁਲਿਸ ਅਧਿਕਾਰੀਆਂ ਨੂੰ ਗੱਲ ਕਹੀ ਗਈ ਕਿ ਜਿਨ੍ਹਾਂ ਨੂੰ ਜ਼ਰੂਰਤਮੰਦ ਲੋਕਾਂ ਨੂੰ ਰਾਸ਼ਨ ਜਿਹੜਾ ਉਹ ਮੁਹੱਈਆ ਕਰਾਇਆ ਜਾਏ, ਤੁਹਾਡੇ ਤੱਕ ਕੋਈ ਪਹੁੰਚਿਆ ਨਹੀਂ? ਨਹੀਂ ਸਰ, ਉਹ ਤਾਂ ਪਹੁੰਚ ਜਾਏਗਾ, ਕਿਉਂਕਿ ਕੱਲ੍ਹ ਮੈਂ ਸਾਰੇ ਖੁਦ ਆਪਣੇ ਹੱਥਾਂ ਨਾਲ ਪੂਰੇ ਮੁਹੱਲੇ ਦੀ ਲਿਸਟ ਬਣਾ ਕੇ ਦੇ ਗਿਆ ਆਪਣੇ ਕੌਂਸਲਰ ਨੂੰ, ਉਹਨਾਂ ਨੇ ਕਿਹਾ ਆ ਕਿ 1-2 ਦਿਨ 'ਚ ਹਰ ਘਰ ਦੇ ਵਿੱਚ ਰਾਸ਼ਨ ਪਹੁੰਚੇਗਾ। ਰਾਸ਼ਨ ਵੱਲੋਂ ਤਾਂ ਸਰ ਕੋਈ ਨਹੀਂ, ਸਾਡੇ ਕੌਂਸਲਰ ਚਲੋ ਜਿੱਦਾਂ ਵੀ ਆ ਉਹਨਾਂ ਨੇ ਸਾਡੇ ਨਾਲ ਕਿਹਾ ਆ ਕਿ ਕਰ ਦਾਂਗੇ ਆਪਾਂ, ਕੋਈ ਨਹੀਂ ਜਿੱਦਾਂ ਕਹੋਗੇ ਤੁਸੀਂ। ਬਾਕੀ ਸਰ ਦੁਕਾਨਾਂ ਵਾਲਿਆਂ ਨੇ ਆਖਰ ਚੱਕੀ ਪਈ ਆ ਜੀ।
ਸੋ ਅਸੀਂ ਲੋਕਾਂ ਦੇ ਵੀ ਕੁਝ ਵਿਊ ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਇੱਕ ਤੇ ਕਰੋਨਾ ਵਾਇਰਸ ਦੀ ਮਾਰ ਜਿਹੜੀ ਆ ਕਿ ਪੂਰੇ ਦੇਸ਼ ਤੇ ਪਈ ਹੈ, ਉੱਤੋਂ ਜਿਹੜੇ ਦੁਕਾਨਦਾਰ ਹੈ ਇਸ ਚੀਜ਼ ਦਾ ਪੂਰਾ ਫਾਇਦਾ ਚੁੱਕ ਰਹੇ ਆ। ਹਾਲਾਂਕਿ ਇਸ ਸਮੇਂ ਦੀ ਘੜੀ 'ਚ ਜਿਹੜਾ ਸਮਾਨ ਉਹ ਸਸਤੇ ਭਾਅ ਤੇ ਜਾਂ ਬਰਾਬਰ ਦੇ ਰੇਟਾਂ ਤੇ ਦੇਣਾ ਚਾਹੀਦਾ, ਲੇਕਿਨ ਦੁਕਾਨਦਾਰਾਂ ਵੱਲੋਂ ਜਿਹੜਾ ਸਮਾਨ ਹੈ ਉਹ ਦੁੱਗਣੇ ਰੇਟਾਂ ਤੇ ਦਿੱਤਾ ਜਾ ਰਿਹਾ। ਤੇ ਅਸੀਂ ਇਸ ਵੇਲੇ ਖੜੇ ਹਾਂ ਜਿਹੜਾ ਕਿ SBI ਬੈਂਕ ਦੇ ਬਾਹਰ ਖੜੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜਾ ਲੋਕ ਸੋਸ਼ਲ ਡਿਸਟੈਂਸ ਜਿਹੜਾ ਉਹ ਬਣਾ ਕੇ ਰੱਖ ਰਹੇ ਆ ਅਤੇ ਆਪਣਾ ਜਿਹੜਾ ਬੈਂਕਾਂ ਦਾ ਕੰਮ ਹੈ ਉਹ ਲੋਕ ਕਰਵਾਉਣ ਆ ਰਹੇ ਆ। ਅਸੀਂ ਗੱਲਬਾਤ ਕਰ ਲੈਂਦੇ ਹਾਂ ਇੱਥੇ ਆਏ ਲੋਕਾਂ ਦੇ ਨਾਲ। ਫਿਰ ਆਂਟੀ ਕੀ ਨਾਮ ਜੀ? ਸੁਰਿੰਦਰ ਕੌਰ। ਤੁਸੀਂ ਬੈਂਕ ਆਏ ਜੇ ਪੈਸੇ ਕਢਾਉਣ ਆਏ ਜੇ ਜਾਂ ਕੀ ਕੰਮ? ਹਾਂਜੀ ਪੈਸੇ ਪੁੱਛਣ ਆਏ ਹਾਂ ਵੀ ਸਾਡੇ ਆਏ ਆ ਕਿ ਨਹੀਂ ਆਏ। ਠੀਕ ਹੈ, ਪੈਸੇ ਕਿਹੜੀ ਜਗ੍ਹਾ ਤੋਂ ਆਉਣੇ? ਸਾਡੇ ਜਿਹੜੇ ਮੋਦੀ ਸਰਕਾਰ ਵੱਲੋਂ ਜਿਹੜੇ ਪਏ ਪੈਸੇ ਉਹ ਪੁੱਛਣ ਆਏ ਹਾਂ। ਅੱਛਾ, ਮੋਦੀ ਵੱਲੋਂ ਜਿਹੜੇ ਪੈਸੇ ਪਏ ਉਹ ਪੁੱਛਣ ਆਏ? ਹਾਂਜੀ ਹਾਂਜੀ। ਠੀਕ ਹੈ, ਤੁਸੀਂ ਦੇਖ ਸਕਦੇ ਜਿਹੜੇ ਮੋਦੀ ਸਰਕਾਰ ਵੱਲੋਂ ਪਿਛਲੇ ਕੁਛ ਸਮੇਂ ਤੋਂ ਜਿਹੜੇ ਲੋਕਾਂ ਦੀ ਵੀ ਮੰਗ ਸੀ, ਮੋਦੀ ਦਾ ਵੀ ਕਹਿਣਾ ਸੀ ਕਿ ਜਿਹੜਾ ਜ਼ਰੂਰਤਮੰਦ ਲੋਕਾਂ ਦੇ, ਗਰੀਬਾਂ ਦੇ ਲੋਕਾਂ ਦੇ ਜਿਹੜਾ ਖਾਤਿਆਂ 'ਚ ਪੈਸੇ ਪਵਾ ਦਿੱਤੇ ਜਾਣਗੇ, ਅਤੇ ਹੁਣ ਲੋਕ ਜਿਹੜੇ ਆ ਉਹ ਬੈਂਕਾਂ 'ਤੇ ਆ ਕੇ ਲੋਕਾਂ ਬੈਂਕ ਵਾਲਿਆਂ ਤੋਂ ਪੁੱਛ ਰਹੇ ਕਿ ਜਿਹੜੇ ਮੋਦੀ ਸਰਕਾਰ ਵੱਲੋਂ ਜਿਹੜੇ ਪੈਸੇ ਪਾਉਣੇ ਸੀ ਜ਼ਰੂਰਤਮੰਦ ਲੋਕਾਂ ਨੂੰ ਤਾਂ ਜੋ ਉਹ ਇਸ ਲੋਕਡਾਊਨ ਦਾ ਸਾਥ ਦੇਣ ਸਕਣ, ਉਹ ਪੈਸੇ ਆਏ ਆ ਜਾਂ ਨਹੀਂ ਆਏ? ਲੇਕਿਨ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਹਾਂ ਕਿ ਜਿਹੜਾ ਸੋਸ਼ਲ ਡਿਸਟੈਂਸ ਦੀ ਗੱਲ ਕੀਤੀ ਜਾ ਰਹੀ ਸੀ, ਕਿਤੇ ਨਾ ਕਿਤੇ ਲੋਕਾਂ ਵੱਲੋਂ ਜਿਹੜਾ ਸੋਸ਼ਲ ਡਿਸਟੈਂਸ ਹੈ ਉਹ ਇੱਕ ਦੂਜੇ ਦੇ ਉੱਪਰ ਫਿਰ ਦੁਬਾਰਾ ਹੋ ਜਾਂਦੇ ਜਿੰਨੀ ਚਿਰ ਤੱਕ ਗਾਰਡ ਨਹੀਂ ਆਉਂਦਾ। ਅਗਰ ਬੈਂਕ ਦਾ ਗਾਰਡ ਆਏ ਤਾਂ ਫਿਰ ਉਹਨਾਂ ਵੱਲੋਂ ਹੀ ਜਿਹੜਾ ਲੋਕਾਂ ਨੂੰ ਖਿਲਾਰ ਕੇ ਸੋਸ਼ਲ ਡਿਸਟੈਂਸ ਨੂੰ ਕਾਇਮ ਕੀਤਾ ਜਾ ਰਿਹਾ। ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜੀਆਂ ਤਸਵੀਰਾਂ ਸੀ ਅੰਮ੍ਰਿਤਸਰ ਦੇ ਹਰੀਪੁਰਾ ਬੈਂਕ ਦੀਆਂ ਤਸਵੀਰਾਂ ਸੀ, ਜਿੱਥੇ ਲੋਕ ਆਪਣੇ ਕਈ ਲੋਕ ਤੇ ਆਪਣੇ ਜਿਹੜੇ ਸਬਸਿਡੀ ਦੇ ਪੈਸੇ ਉਹ ਕਢਵਾਉਣ ਆਏ ਆ। ਕਈ ਲੋਕਾਂ ਦਾ ਕਹਿਣਾ ਹੈ ਕਿ ਉਹ ਇੱਥੋਂ ਪਤਾ ਕਰਨ ਆਇਆ ਕਿ ਨਰਿੰਦਰ ਮੋਦੀ ਜਿਹੜਾ ਲੋਕਡਾਊਨ ਦਾ ਜਿਹੜਾ ਸਮਰਥਨ ਉਹ ਕਰ ਸਕਣ, ਲੇਕਿਨ ਤਸਵੀਰਾਂ ਤੁਹਾਡੇ ਸਾਹਮਣੇ ਆ ਕਿ ਹਜੇ ਤੱਕ ਜਿਹੜੇ ਪੈਸੇ ਆ ਨਰਿੰਦਰ ਮੋਦੀ ਵੱਲੋਂ ਉਹ ਲੋਕਾਂ ਦੇ ਖਾਤੇ ਵਿੱਚ ਨਹੀਂ ਪਾਏ। ਦੂਜੇ ਪਾਸੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਰਾਸ਼ਨ ਦੀਆਂ ਦੁਕਾਨਾਂ 'ਤੇ ਜਾਂ ਹੋਰ ਕਿਸੇ ਲੋਕਲ ਦੁਕਾਨਾਂ 'ਤੇ ਜਿਹੜਾ ਸਮਾਨ ਦੀ ਵਿਕਰੀ ਕੀਤੀ ਜਾ ਰਹੀ ਹੈ ਉਹ ਦੁਕਾਨਦਾਰਾਂ ਵੱਲੋਂ ਮਹਿੰਗੇ ਭਾਅ 'ਤੇ ਵੇਚੀਆਂ ਜਾ ਰਹੀਆਂ, ਸਰਕਾਰਾਂ ਨੂੰ ਉਹਦੇ ਵੱਲ ਜ਼ਰੂਰ ਧਿਆਨ ਦੇਣ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਮੁਕੇਸ਼ ਮਹਿਰਾ, ਸੁਰਖਾਬ TV, ਅੰਮ੍ਰਿਤਸਰ।